खूब तेरो नाम और सारे भाव उतर लो जी, खूब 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 ते खूब खूब चोट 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 दोनी गुमा चोट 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 दोनी गुमा खूब तेरो नाम गज के खूब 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 तेरो खूब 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 चोट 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 दोने घुमा चोट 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 दोने घुमा दोने वाहे वाहे गुरु गज के अखो वाहे गुरु प्रेम नाल अखो वाहे गुरु एक बार फिर गज के अखो वाहे गुरु सो गुरु मेरे दे शुड बी द वे यू पुट योर लव यू पुट योर डिवोशन विल यू चैंटिंग दैट नेम एंड दिस इज द टेक्नोलॉजी एंड मैं हमेशा इन्हों क्या करता दिस इज द लेटेस्ट टेक्नोलॉजी बिकॉज सिखिज्म इज द लेटेस्ट रिलीजन इज़न्ट इट अखो वाहेगुरु सो दिस इज और असी फिर इस टेक्नोलॉजी क्यों नहीं अवेल कर रहे समटाइम वैन आई गो फॉर सम इंटरफेथ मीटिंग्स एंड यू गो थ्रू देयर रिचुअल्स एंड एवरीथिंग सो यू फिर थोड़ा इंज लगता है कि नो यार गुरु नानक देव महाराज हैज एक्चुअली गिवन इज द वेरी ईजी ऑप्शन अखो वाहेगुरु Do you know the KISS principle? There is a principle called KISS. Maa nu jada jada pyar aa jave na te bacche de gal te KISS de chhad di akho vahe guru. Pyo nu jada pyar aa jave bacche bacche de chehre te KISS de chhad de. Guru ji sanu baar baar KISS kar de ne, sanu baar baar message dende ne. Well, you know what is the acronym of KISS? KISS. Keep it simple sikhe akho vahe guru. Yeah, keep it simple, sikha. It is a very simple path. But definitely, it's a long path. And we are used to taking shortcuts. Because har cheez sanu bani banayi chahidi hai. And food bhi sanu bana banayi chahidi hai because we are very busy. So phir, we end up in eating processed food. And then we end up in making this body full of ailments. Akho vaheguru. Today, medical science bhi kehti hai. Yeah, the processed food is the real... ਅੱਜ ਮੈਂ ਕਈ ਵਾਰ ਬੱਚੇ ਨਾਲ ਕਈ ਵਾਰ ਮੇਰੇ ਨਾਲ ਇਹ ਨੌਜਵਾਨ ਬੈਠੇ ਹੁੰਦੇ ਨੇ ਰੀਸੈਂਟਲੀ ਲਾਸਟ ਮੰਥ ਆਈ ਵਾਜ਼ ਇਨ ਆਸਟ੍ਰੇਲੀਆ ਸੋ ਉੱਥੇ ਮੇਰੇ ਨਾਲ ਬੈਠੇ ਸੀ ਹੀ ਵਾਜ਼ ਲਾਈਕ 22 ਈਅਰਸ ਓਲਡ ਐਂਡ 25 ਈਅਰਸ ਓਲਡ ਆਫਟਰ ਐਗਜੈਕਟਲੀ 1 ਆਵਰ ਉਹ ਆਪਣੀ ਪਿੱਠ ਨੂੰ ਐਵੇਂ ਕਰਨ ਲੱਗ ਪਏ ਕੋਈ ਗੋਡਿਆਂ ਨੂੰ ਐਵੇਂ ਕਰਨ ਲੱਗ ਪਏ ਮੈਂ ਕਿਹਾ ਵਾਟ ਹੈਪਨ ਕਹਿੰਦੇ ਨੋ ਦਿਸ ਆਈ ਹੈਵ ਏਕ ਆਈ ਕਾਂਟ ਸਿਟ ਫੋਰ ਲੌਂਗ ਅਖੋ ਵਾਹਿਗੁਰੂ ਮੈਂ ਕਿਹਾ ਨਹੀਂ ਤੁਹਾਡੀ ਪ੍ਰੋਬਲਮ ਨਹੀਂ ਹੈ ਮੈਂ ਕਿਹਾ ਸੀ ਐਟ ਦਿਸ ਏਜ ਆਲਸੋ ਅਸੀਂ ਬੈਠ ਸਕਦੇ ਹਾਂ ਯੂ ਨੋ ਵਾਏ ਕਹਿੰਦੇ ਵਾਏ ਮੇਕੋ ਬਿਕੋਜ਼ ਸਾਡੇ ਟਾਈਮ 'ਤੇ ਮੈਕਡੋਨਲਡਸ ਨਹੀਂ ਸਨ ਆਖੋ ਵਾਹਿਗੁਰੂ ਸਾਡੇ ਟਾਈਮ 'ਤੇ ਬਰਗਰ ਕਿੰਗਸ ਨਹੀਂ ਸਨ ਸਾਡੇ ਟਾਈਮ 'ਤੇ ਪ੍ਰੋਸੈਸ ਫੂਡ ਨਹੀਂ ਸੀ ਦੇਰ ਵਾਜ਼ ਅ ਕੋਨਸੈਪਟ ਟੂਡੇ ਸਿੱਖੀ ਦੇ ਅਸੀਂ ਸਾਰੇ ਕੋਨਸੈਪਟ ਨੂੰ ਗੁਰਮਤ ਮਰਿਆਦਾ ਨੂੰ ਵੀ ਆਰ ਡਿਸੋਲਵਿੰਗ ਇਟ ਵੈਰੀ ਵੈਰੀ ਬੈਡਲੀ ਅੱਜ ਕੱਲ੍ਹ ਮੈਂ ਖੁਦ ਜਾ ਕੇ ਸਟੇਜਾਂ 'ਤੇ ਪ੍ਰਚਾਰ ਕਰਦਾ ਕਿ ਲੰਗਰ ਦੀ ਮਰਿਆਦਾ ਨੂੰ ਵੀ ਅਸੀਂ ਡਿਸੋਲਵ ਕਰਦੇ ਜਾ ਰਹੇ ਖਤਮ ਕਰਦੇ ਜਾ ਰਹੇ ਹਾਂ ਘਰ ਵਿੱਚ ਪ੍ਰੋਗਰਾਮ ਹੈ ਉਹ ਬਿਕੋਜ਼ ਆਈ ਹੈਵ ਨੋ ਟਾਈਮ ਔਰ ਮੇਰਾ ਸੋਸ਼ਲ ਸਰਕਲ ਸਿਰਫ ਦਿਖਾਵੇ ਵਾਸਤੇ ਹੈ ਨੋ ਪਹਿਲਾਂ ਜਿਹੜਾ ਗੁਰੂ ਦੇ ਟਾਈਮ 'ਤੇ ਸੋਸ਼ਲ ਸਰਕਲ ਹੋਇਆ ਕਰਦੇ ਸੀ ਉਹ ਦਿਖਾਵੇ ਵਾਸਤੇ ਨਹੀਂ ਹੋਇਆ ਕਰਦਾ ਸੀ ਉਹ ਇੱਕ ਦੂਸਰੇ ਨੂੰ ਹੈਲਪ ਕਰਨ ਵਾਸਤੇ ਹੋਇਆ ਕਰਦਾ ਸੀ ਆਖੋ ਵਾਹਿਗੁਰੂ ਠੀਕ ਹੈ ਅੱਜ ਮੇਰਾ ਸੋਸ਼ਲ ਸਰਕਲ ਨਾ ਇਟਸ ਜਸਟ ਫੋਰ ਸ਼ੂਸ਼ਾ ਹਾਂ ਆਈ ਐਮ ਸਮਥਿੰਗ ਮੇਰੇ ਇਹ ਪਾਏ ਹੋਏ ਮੇਰੇ ਇਹ ਪਾਇਆ ਹੋਇਆ ਆਈ ਐਮ ਸਮਥਿੰਗ ਦੈਟਸ ਸਾਡਾ ਕੋਨਸੈਪਟ ਵੀ ਚਲਾ ਗਿਆ ਲੰਗਰ ਦਾ ਫਿਰ ਅਸੀਂ ਕੀ ਕੀਤਾ
because we are spending so much of time earning. ਜੇਬ ਭਰ ਗਈ ਹੈ ਪੈਸੇ ਨਾਲ, ਓਕੇ ਲੈਟ ਅਸ ਗਿਵ ਦਿਸ ਲੰਗਰ ਸੇਵਾ, ਨੋ ਸੇਵਾ ਨੂੰ ਹਟਾ ਦਿਓ, ਲੈਟ ਅਸ ਅਲਾਓ ਦਿਸ ਕੇਟਰਸ ਟੂ ਪ੍ਰਿਪੇਅਰ ਲੰਗਰ ਫੋਰ ਅਸ, ਆਖੋ ਵਾਹਿਗੁਰੂ। ਸਾਰੀ ਕਮਿਊਨਿਟੀ ਖਤਮ ਹੁੰਦੀ ਜਾ ਰਹੀ ਹੈ, ਪਹਿਲਾਂ ਇੱਕ ਜੁਆਇੰਟ ਫੈਮਿਲੀ ਹੁੰਦੀ ਸੀ। ਆਪ ਤੁਸੀਂ ਤਾਂ ਸਾਰੇ ਮਲੇਸ਼ੀਅਨ ਸਿੰਗਾਪੁਰ ਤੁਸੀਂ ਜਾਣਦੇ ਹੋ ਇਸ ਕੋਨਸੈਪਟ ਨੂੰ, ਬੜੀ ਚਿਰ ਜਾਣਦੇ, ਸਾਰੇ ਇਕੱਠੇ ਹੋਏ ਕਰਦੇ ਸੀ। ਔਰ ਫਿਰ ਜਿਹਦੇ ਘਰ ਵਿੱਚ ਸੇਵਾ ਹੋ ਰਹੀ ਹੁੰਦੀ ਸੀ, ਇੱਕ ਫੋਨ ਇੱਕ ਮੈਸੇਜ ਜਾਂਦਾ ਸੀ, everyone used to be there to make prashade. aur jisle prashade banaye ja rahe the, aaj ki ho raha hai sanu pata vi nahi. maaf kar dena agar itthe koi catering business wale baithe ho, main tode dhande band nahi karwa reha, sir main gurmat maryada di gal kar reha ki yes you should do catering for parties jo whatever you are doing it to. fir ki hunda hai jisle tusi paisa udande ho, fir simple, aaj tak kisi ne darbar sahab kadi kisi to suneya hai? main ta nahi suneya, agar tusi suneya to dass de ਕਿ ਦਰਬਾਰ ਸਾਹਿਬ ਜਾ ਕੇ ਕਿਸੇ ਨੇ ਲੰਗਰ ਛਕ ਕੇ ਕਿਸੇ ਨੇ ਕਿਹਾ ਹੋਵੇ ਕਿ ਉਹ ਰੋਗੀ ਹੋ ਗਿਆ? ਆਖੋ ਵਾਹਿਗੁਰੂ। ਕਿਸੇ ਨੇ ਕਿਹਾ ਹੋਵੇ ਕਿ ਮੈਂ ਦਰਬਾਰ ਸਾਹਿਬ ਲੰਗਰ ਖਾ ਕੇ ਮੇਰਾ ਸਟਮਕ ਇੰਡਾਈਜੈਸ਼ਨ ਹੋ ਗਿਆ? ਮੈਨੂੰ ਵੀ ਇੱਕ ਸੱਜਣ ਮਿਲਿਆ, ਕਹਿੰਦਾ ਆਈ ਵੈਂਟ ਟੂ ਅੰਮ੍ਰਿਤਸਰ, ਮੈਂ ਉੱਥੇ ਨਾ ਰੋਗੀ ਹੋ ਗਿਆ। ਮੈਂ ਕਿਹਾ ਕਰੈਕਟ ਯੋਰ ਸੈਲਫ, ਮੈਂ ਕਿਹਾ ਯੂ ਆਰ ਸੈਂਡਿੰਗ ਅ ਰੋਂਗ ਮੈਸੇਜ, ਅੰਮ੍ਰਿਤਸਰ ਸਿਫਤੀ ਦਾ ਘਰ ਹੈ, ਕੀ ਹੋਇਆ ਐਗਜੈਕਟਲੀ ਕੀ ਹੋਇਆ? ਕਹਿੰਦੇ ਨਹੀਂ ਨਹੀਂ ਮੈਂ ਉੱਥੇ ਦਰਬਾਰ ਸਾਹਿਬ ਗਿਆ, 2 ਵਜੇ ਉੱਠਿਆ ਕਿ ਵਾਰਡ 'ਤੇ ਜਾ ਕੇ ਬੈਠਾ, ਉੱਥੇ ਸੇਵਾ ਹੋ ਰਹੀ ਸੀ ਸੁਖਮਨੀ ਸਾਹਿਬ ਦੀ, ਮੈਂ ਪਾਠ ਵੀ ਕੀਤੇ, ਫਿਰ ਅੰਦਰ ਗਿਆ, ਆਈ ਲਿਸਨ ਟੂ ਆਈ ਹਰਡ ਹੋਲ ਆਸ ਦੇ ਵਾਰ ਕੀਰਤਨ ਐਂਡ ਦੈਨ ਆਈ ਕੇਮ ਆਊਟ, ਹੈਡ ਅ ਗੁੱਡ ਨੈਪ। ਕਹਿੰਦੇ ਫਿਰ ਮੈਂ ਬਾਹਰ ਚਲਾ ਗਿਆ। ਮੈਂ ਕਿਹਾ ਫਿਰ? ਕਹਿੰਦੇ ਬਸ ਬਾਹਰ ਜਾ ਕੇ ਫਿਰ ਮੈਨੂੰ ਭੁੱਖ ਲੱਗੀ, ਫਿਰ ਮੈਂ ਢਾਬੇ 'ਤੇ ਜਾ ਕੇ ਫਿਰ ਕੁਛ ਭਟੂਰੇ ਛਕ ਲਏ। ਮੈਂ ਕਿਹਾ ਫਿਰ? ਕਹਿੰਦਾ ਫਿਰ ਉਹਦੇ ਬਾਅਦ ਢਿੱਡ ਖਰਾਬ ਹੋ ਗਿਆ। ਮੈਂ ਕਿਹਾ ਫਿਰ ਇਹ ਕਹਿਣਾ? ਆਖੋ ਵਾਹਿਗੁਰੂ। ਡੋਂਟ ਸੇ ਕਿ ਦਰਬਾਰ ਸਾਹਿਬ ਜਾ ਕੇ, ਉੱਥੇ ਤਾਂ ਕੌਆ ਵੀ ਹੰਸ ਹੋ ਕੇ ਨਿਕਲ ਜਾਂਦਾ। ਸੋ ਅਸੀਂ ਇਤਨਾ ਕੰਪਲੀਕੇਟਿਡ ਬਣਾ ਦਿੱਤਾ ਹੈ ਕਿ ਅਸੀਂ ਉਸ ਮਰਿਆਦਾ ਨੂੰ ਖਤਮ ਕਰ ਛੱਡਿਆ। ਔਰ ਅਨਫੋਰਚੁਨੇਟਲੀ ਗੁਰਦੁਆਰੇ ਦੇ ਅੰਦਰ ਵੀ ਹੈਵ ਸਟਾਰਟਡ ਡੂਇੰਗ ਕੇਟਰਿੰਗਸ। ਕੀਪ ਇਟ ਸਿੰਪਲ ਸਿੱਖਾ, ਕੀਪ ਇਟ ਸਿੰਪਲ। ਔਰ ਅੱਜ ਜਿੰਨੇ ਵੀ ਨੈਚੁਰੋਪੈਥਸ ਨੇ, ਆਯੁਰਵੇਦ ਨੇ, ਹੋਮਿਓਪੈਥੀ, ਦੇ ਆਰ ਟਰਨਿੰਗ, ਜਿੰਨੇ ਵੀ ਐਲੋਪੈਥ ਨੇ, ਦੇ ਆਰ ਟਰਾਂਸਫਾਰਮਿੰਗ ਟੂ this naturopathy. And what is naturopathy? A simple concept, simple eating, ek dal si, ek sabzi si, aur us vele bas ek prasada hunda si, jitni sharir nu load hai utni shak leti hai aur ode bas sharir di purti ho gayi, that's it. But today we have made everything complicated. Fir sanu sab kuch lagda hai ki why this is happening. ਅੱਜ ਇਸ ਕਰਕੇ ਸਾਰੇ ਫਿਰ ਵਾਪਸ ਉੱਥੇ ਮੁੜ ਕੇ ਆ ਰਹੇ ਨੇ, ਫਿਰ ਸਾਰੇ ਕੈਲੋਰੀ ਕੌਂਸ਼ੀਅਸ ਨੇ, ਐਂਡ ਦੈਨ ਅਸੀਂ ਉਹ $1 billion ਇੰਡਸਟਰੀ ਨੂੰ ਹੋਰ ਪ੍ਰਮੋਟ ਕਰ ਰਹੇ ਹਾਂ। ਯੂਨੋ ਮੈਂ ਕਈ ਵਾਰ ਹੈਰਾਨ ਹੁੰਦਾ, ਯੂ ਟੇਕ ਅ ਟਰਮਰਿਕ, ਠੀਕ ਹੈ, ਟਰਮਰਿਕ ਦੇ ਅੰਦਰ ਇੱਕ ਇਨਗਰੀਡੀਅੰਟ ਹੁੰਦਾ ਕਰਕਿਊਮਿਨ, ਠੀਕ ਹੈ, ਅੱਜ ਜਿਹਨੂੰ ਦੇਖੋ ਉਹਦੇ 2000 ਯੂਨਿਟ ਦੇ ਕੈਪਸੂਲ ਖਾ ਰਿਹਾ। ਮੈਂ ਕਿਹਾ ਇਹ ਕਿਉਂ ਖਾ ਰਿਹਾ? ਕਹਿੰਦਾ ਨਹੀਂ ਟਰਮਰਿਕ ਹੈ। ਮੈਂ ਨੋ, ਇਟ ਇਜ਼ ਨੋਟ ਟਰਮਰਿਕ, ਇਟ ਇਜ਼ ਵਨ ਆਫ ਦਾ ਐਕਟਿਵ ਇਨਗਰੀਡੀਅੰਟ ਇਨ ਹੋਲ ਟਰਮਰਿਕ। ਆਖੋ ਵਾਹਿਗੁਰੂ। ਕਹਿੰਦੇ ਵਾਟ ਯੂ ਟਰਾਇੰਗ ਟੂ ਸੇ? ਮੈਂ ਕਿਹਾ ਇੱਕ ਪਰਿਵਾਰ ਵਿੱਚ ਮਾਂ ਹੁੰਦੀ ਹੈ, ਪਿਓ ਹੁੰਦਾ ਹੈ, ਬੱਚੇ ਹੁੰਦੇ ਨੇ, ਭੈਣ ਭਰਾ ਹੁੰਦੇ ਨੇ, ਇੱਕ ਜੁਆਇੰਟ ਫੈਮਿਲੀ ਹੁੰਦੀ ਹੈ, ਹਰ ਇੱਕ ਬੰਦੇ ਦਾ ਇੱਕ ਰੋਲ ਹੁੰਦਾ ਹੈ। ਐਂਡ ਦਿਸ ਇਜ਼ ਵਾਟ ਸਾਧ ਸੰਗਤ ਇਜ਼ ਅਬਾਊਟ। ਇੰਨੇ ਸਤਸੰਗੀ ਇੱਥੇ ਬੈਠੇ ਨੇ, ਸਾਰੇ ਪਰਿਪੂਰਨ ਥੋੜ੍ਹੀ ਨੇ। ਕਿਸੇ ਵਿੱਚ ਇੱਕ ਗੁਣ ਹੈ, ਕਿਸੇ ਵਿੱਚ ਦੂਸਰਾ ਗੁਣ ਹੈ, ਕਿਸੇ ਤੀਸਰਾ ਗੁਣ ਹੈ, ਕਿਸੇ ਚੌਥਾ ਗੁਣ ਹੈ। ਅਸੀਂ ਉਹਦੇ ਵਿੱਚੋਂ ਇੱਕ ਐਕਟਿਵ ਇਨਗਰੀਡੀਅੰਟ ਬਸ ਅਸੀਂ ਪੂਰੀ ਹਲਦੀ ਦੇ ਰਹੇ ਹਾਂ। ਨਹੀਂ, ਉਹ ਕੰਮ ਨਹੀਂ ਕਰੇਗਾ ਕਿਉਂਕਿ ਤੂੰ ਜੇ ਉਹਦੀ ਜਿਹੜੀ ਫੈਮਿਲੀ ਸੀ ਉਹਨੂੰ ਤਾਂ ਛੱਡ ਰਹੇ ਹਾਂ ਬਾਹਰ। ਆਖੋ ਵਾਹਿਗੁਰੂ। ਆਈ ਐਮ ਜਸਟ ਗਿਵਿੰਗ ਵਨ ਐਗਜ਼ਾਮਪਲ ਟੂ ਐਕਸਪਲੇਨ ਦਾ ਇੰਪੋਰਟੈਂਸ ਆਫ ਸਾਧ ਸੰਗਤ। ਦੈਟਸ ਵਾਈ ਗੁਰੂ ਮਹਾਰਾਜ ਨੇ 21ਵੇਂ ਸਾਧ ਸੰਗਤ ਨੂੰ ਇੰਪੋਰਟੈਂਟ ਦਿੱਤੀ, ਲਾਈਕ 99% ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਐਂਡ ਦਿਸ ਇਜ਼ ਹਾਓ ਵੈਨ ਯੂ ਸਿਟ ਇਨ ਹੋਲੀ ਕੋਂਗਰੀਗੇਸ਼ਨ, ਗੁਰੂ ਦੀ ਬਾਣੀ ਦੇ ਵਿਚਾਰ ਜਿਸ ਵੇਲੇ ਅਸੀਂ ਸਰਵਣ ਕਰਦੇ ਹਾਂ ਨਾ, ਫਿਰ ਸਾਨੂੰ ਪਤਾ ਲੱਗਦਾ ਕਿ ਨਹੀਂ, ਪਾਥ ਇਜ਼ ਲੌਂਗ, ਦੇਰ ਇਜ਼ ਨੋ ਸ਼ਾਰਟਕੱਟ, ਦੇਰ ਇਜ਼ ਵਨ ਲੌਂਗ ਕੱਟ, ਬਟ ਆਈ ਨੋ ਵਨ ਡੇ ਇਫ ਆਈ ਕੀਪ ਔਨ ਵਾਕਿੰਗ ਔਨ ਦਿਸ ਵਨ ਲੌਂਗ ਕੱਟ, ਵਨ ਡੇ ਆਈ ਵਿਲ ਮੀਟ ਮਾਈ ਗੁਰੂ ਜੀ। ਆਖੋ ਵਾਹਿਗੁਰੂ। ਮੀਟ ਮਾਈ ਗੁਰੂ ਜੀ ਮਤਲਬ ਇਹ ਨਹੀਂ ਕਿ ਹੀ ਇਜ਼ ਵੇਟਿੰਗ ਦੇ ਫੋਰ ਅਸ। ਮੀਟ ਮਾਈ ਗੁਰੂ ਜੀ ਮਤਲਬ ਆਈ ਵਿਲ ਰਿਅਲਾਈਜ਼ ਮਾਈ ਟਰੂ ਪਰਪਸ, ਦੈਟ ਇਜ਼ ਸੈਲਫ ਰਿਅਲਾਈਜ਼ੇਸ਼ਨ, ਕਿ ਨਹੀਂ, I thought this was my ignorance ki I am finite, but actually I was infinite. Akho vaheguru. E meri ignorance se ki mainu lagda se ki I am finite, but actually I am infinite. Main aseem haan, unlimited haan, jo brahmande soi pinde jo khojai so paave, but main search nahi kita, but main apne aap nu research nahi kita.
मैं अपने आप की खोज नहीं कीती। एंड दिस इज़ द प्लेस एंड दिस इज़ द टेक्नोलॉजी जिहड़ी अज आप सारे मिलकर अपलाई कर रहे सी, इनकलूडिंग अस एज वैल। गा रहे सा, सुन रहे सा, विचार रहे सा, ते भावना ते प्रेम दे नाल और अपने मन दे अंदर उन्हूं वसा रहे सा। प्यार नाल आखो वाहेगुरू।